ਸੱਜਣਾ ਬੜੇ ਚਿਰਾਂ ਪਿੱਛੋਂ ਤੇਰੇ ਪਿੰਡ ਦਾ ਢੇਡਾ ਲੱਗਿਆ ਏ ਗੱਡੀ ਰੁਕੀ ਤਾਂਕਿ ਖੁੱਲੀ ਕਦਮ ਤੇਰੇ ਘਰ ਵੱਲ ਨੂੰ ਆਪ ਮੁਹਾਰੇ ਤੁਰ ਪਏ ਨੇ ਤੇਰੇ ਘਰ ਦਾ ਮੁੱਖ ਦਵਾਰ ਚਪਾਟ ਖੁੱਲਾ ਪਿਆ ਏ ਤੂੰ ਸਾਹਮਣੇ ਵਰਾਂਡੇ ਤੇ ਕੋਲੇ ਨਾਲ ਢੋਲ ਆ ਕੇ ਸਾਲਾਂ ਤੋਂ ਖੜੀ ਏ ਤੂੰ ਮੇਰੇ ਵੱਲ ਤੇ ਮੈਂ ਤੇਰੇ ਵੱਲ ਵਧਿਆ ਹਾਂ ਨਾ ਤੂੰ ਕੁਝ ਬੋਲੀਂ ਨਾ ਮੈਂ ਕੁਝ ਬੋਲਿਆ ਹਾਂ ਪਾਵੇਂ ਤੂੰ ਕੁਝ ਬੋਲੀ ਨਹੀਂ ਪਰ ਤੇਰੀਆਂ ਅੱਖਾਂ ਨੇ ਮੈਨੂੰ ਸਭ ਕੁਝ ਕਹਿ ਦਿੱਤਾ ਏ ਤੈਨੂੰ ਮੇਰੇ ਨਾਲ ਗਿਲਾ ਹੈ ਕਿ ਮੈਂ ਤੋੜ ਨਹੀਂ ਨਿਭਾਈ ਪਾਵੇਂ ਬੋਲਿਆ ਮੈਂ ਵੀ ਨਹੀਂ ਪਰ ਮੇਰਾ ਰੋਮ ਰੋਮ ਤੈਥੋਂ ਮਾਫੀ ਮੰਗਦਾ ਹੈ ਮੈਂ ਬੜਾ ਹਿਮਤੀ ਸਾਂ ਪਰ ਪਤਾ ਨਹੀਂ ਕਿਉਂ ਮੈਂ ਖੜ ਨਹੀਂ ਪਾਇਆ ਮੈਂ ਅੜ ਨਹੀਂ ਪਾਇਆ ਕੁਝ ਰਿਸ਼ਤਿਆਂ ਦੀ ਅੜੀ ਅਕੇ ਹੱਥਾਂ ਵਿੱਚ ਹੱਥ ਫੜ ਮੈਂ ਤੈਨੂੰ ਕਹਿ ਦਿੱਤਾ ਹੈ ਕਿ ਮੈਂ ਤੈਨੂੰ ਨਹੀਂ ਭੁਲਾ ਪਾਇਆ ਮੇਰੇ ਜ਼ਹਿਨ ਵਿੱਚ ਤੂੰ ਉਂਝ ਹੀ ਵਸੀ ਹੈ ਮਿਲੇ ਹੋਣਗੇ ਸੱਜਣਾ ਕਿਸੇ ਨਾ ਕਿਸੇ ਜਨਮ ਵਿੱਚ ਪਰ ਤੂੰ ਮੇਰੇ ਨਾਲ ਬਹੁਤ ਖਫਾ ਏ ਤੈਨੂੰ ਮੇਰੀ ਕਿਸੇ ਗੱਲ ਤੇ ਯਕੀਨ ਨਹੀਂ ਤੂੰ ਮੈਥੋਂ ਹੱਥ ਛੁਡਾ ਰਹੀ ਏ ਮੈਂ ਕੁੱਟ ਕੇ ਫੜ ਰਿਹਾ ਹਾਂ ਤੂੰ ਹੋਰ ਜ਼ੋਰ ਨਾਲ ਹੱਥ ਛੁਡਾ ਰਹੀ ਏ ਤੇ ਮੈਂ ਹੋਰ ਜ਼ੋਰ ਨਾਲ ਤੇਰਾ ਹੱਥ ਕੁੱਟ ਰਿਹਾ ਹਾਂ ਪਿੱਛੋਂ ਕੋਈ ਆਵਾਜ਼ ਆਈ ਏ ਕਾਕਾ ਇਹ ਘਰ ਤੇ ਕਈ ਸਾਲ ਹੋ ਗਏ ਪਰਦੇਸੋਂ ਮੁੜ ਕੇ ਨਹੀਂ ਆਏ ਮੈਂ ਹੋਛ ਸੰਭਾਲੀ ਤਾਂ ਦੇਖਿਆ ਕਿ ਤੇਰੇ ਘਰ ਦਾ ਗੇਟ ਬੰਦ ਸੀ ਤੇ ਮੋਟਾ ਸਾਰਾ ਤਾਲਾ ਲੱਗਿਆ ਸੀ ਜੋ ਮੇਰੇ ਹੱਥਾਂ ਵਿੱਚ ਸੀ ਤੇ ਮੈਂ ਤਾਲੇ ਨੂੰ ਹੀ ਘੁੱਟ ਰਿਹਾ ਸੀ ਪਰ ਪਤਾ ਨਹੀਂ ਕਿਉਂ ਅਜਵਰਿਆਂ ਪਿੱਛੋਂ ਮਨ ਬੜਾ ਹੌਲਾ ਮਹਿਸੂਸ ਕਰ ਰਿਹਾ ਹੈ ਚਮ-ਚਮ ਹੰਝੂ ਅੱਖਾਂ ਵਿੱਚੋਂ ਵਹਿ ਤੁਰੇ ਨੇ ਕਿੰਝ ਲੱਗ ਰਿਹਾ ਹੈ ਕਿ ਜਿਵੇਂ ਵਹਿਆਂ ਪਿੱਛੋਂ ਤਿਰਥ ਇਸ਼ਨਾਨ ਹੋ ਗਿਆ ਹੋਵੇ